इस वेले दी अगली वड्डी खबर आ रही है जी सुल्तानपुर लोधी तो जिथे पंजाब पुलिस की विशेष टीम वालों 6 गैंगस्टरां नूं विदेशी हथियारां दे नाल गिरफ्तार किया गया है। असी अपने दर्शकों नूं दस दईए कि वड्डी खबर आ रही है जी सुल्तानपुर लोधी तो जिथे पंजाब पुलिस वालों 6 गैंगस्टरां नूं विदेशी हथियारां दे नाल गिरफ्तार किया गया है। इन्हां 6 गैंगस्टरां की गिरफ्तारी तो बाद आम आदमी पार्टी छड्ड के श्रोमणी अकाली दल में शामिल होए अकाली दल के सीनियर आगू सज्जन सिंह जी चीमा वालों इलाके के विधायक नवतेज सिंह चीमा ते इल्जाम लाए जा रहे हैं कि पंजाब पुलिस वालों जिहड़े 6 गैंगस्टर गिरफ्तार किए गए हैं उन्हां दे विच्चों 4 नौजवानों के नाल सुल्तानपुर लोधी के विधायक नवतेज सिंह चीमा के बड़े गूढ़े संबंध ने। तो आओ सुनते हाँ सब तो पहला सज्जन सिंह चीमा ते उस तो बाद गलबात करावांगे मौजूदा विधायक सुल्तानपुर लोधी सरदार नवतेज सिंह जी चीमा हुणी की आख रहे हैं इस सारे घटनाक्रम ते। आओ तुहानू लै चलदे हां कपूरथला डिस्ट्रिक्ट के पिंड कमालपुर के 6 गैंगस्टर फड़े गए हैं। उहदे विच एक बलजिंदर बिट्टू नाम का सीगा जिहदे तकरीबन 18 केस रजिस्टर्ड ने डकैती मर्डर वगैरह के बड़ा मोस्ट वांटड जिहड़ा वो गैंगस्टर सीगा उहदे समेत 6 जने जिहड़े फड़े गए। पर बड़े दुख की गल है कि उहदे विच्चों जिहड़े 4 सीगे वो सुल्तानपुर लोधी हल्के दे नाल जिहड़ा संबंधित सीगे उहनां कोलों अत आधुनिक हथियार जिहड़े कि प्रेजीडेंट की सिक्योरिटी वास्ते वरते जाते हैं वो हथियार फड़े गए ड्रग मनी फड़ी गई और वो 4 जिहड़े ने उहदे विच मनिंदर ढिल्लों लव ढिल्लों मोहित शर्मा ते मंगल सिंह मंगी ये जिहड़े ने ये सुल्तानपुर नाल संबंधित सी और ये 4 जिहड़े ने ये कांग्रेस के वर्कर सी। मनिंदर सिंह जिहड़ा यूथ कांग्रेस कपूरथला का जनरल सैकटरी है और सुल्तानपुर लोधी के जिहड़ा मोहित शर्मा है वो भी कांग्रेस के यूथ विंग का अहुदेदार सी। सो मैं समझता कि ये जिहड़े 4 ही ने ये साढ़े विधायक जिहड़े नवतेज सिंह चीमा के बहुत नज़दीकी है उन्होंने नाल अक्सर जिहड़ा रोज़ इन्हां दी मिलनी हुंदी सी नाल फोटोआं जिहड़ियां मैं मीडिया दे विच दित्तियां ने पेपरां दीआं कटिंग दित्तियां ने और मनिंदर दा पता ही है भी रोड शो दीआं फोटोआं करके नाल साइड फोटो दूजी करके आ वेखो जी बहुत गूढ़े संबंध आ बहुत। हुण एक MLA दी इलैक्शन लड़दा बंदा जदों इलैक्शन चलती आ MP दी इलैक्शन दी मेरे नाल गल आ उदों ते हर बंदा जिहड़ा चाहुंदा वी वध तों वध इकट्ठ होवे ਵੱਧ ਤੋਂ ਵੱਧ ਮੇਰੇ ਮਤਲਬ ਸਪੋਰਟ ਹੋਵੇ ਬੰਦੇ ਦੇ ਮੂੰਹ 'ਤੇ ਥੋੜ੍ਹਾ ਲਿਖਿਆ ਹੁੰਦਾ ਵੀ ਬੰਦਾ ਕੀ ਆ ਜਾਂ ਕੀ ਨਹੀਂ। ਫਿਰ ਇਹਦੇ ਵਿੱਚ ਝੂਠ ਬੋਲਿਆ ਗਿਆ ਮੇਰੇ ਕਾਬਲ ਇੱਕ ਦੋਸਤ ਬਰਾੜ ਜਿਹੜੇ OSD ਆ ਉਹਨਾਂ ਨੂੰ ਇਹ ਗੱਲ ਦੀ ਸਮਝ ਹੋਣੀ ਚਾਹੀਦੀ ਆ ਵੀ ਇਹ ਕੋਈ ਅਕਾਲੀ ਦਲ ਪਾਰਟੀ ਨਹੀਂ ਗੀ ਇਹ ਕਾਂਗਰਸ ਪਾਰਟੀ ਹੈ ਇੱਥੇ ਯੂਥ ਕਾਂਗਰਸ ਦੀ ਇਲੈਕਸ਼ਨ ਹੁੰਦੀ ਵਗੈਰਾ ਵੋਟਾਂ ਪੈਂਦੀਆਂ ਜਿਹੜਾ ਬੰਦਾ ਵੋਟਾਂ 'ਚ ਪਹਿਲੇ ਨੰਬਰ 'ਤੇ ਆਉਂਦਾ ਉਹ ਪ੍ਰਧਾਨ ਜਿਹੜਾ ਸੈਕਿੰਡ ਉਹ ਜਨਰਲ ਸੈਕਟਰੀ ਤੀਜਾ ਸੈਕਟਰੀ ਇੱਦਾਂ ਹੀ ਆ ਸਾਡਾ ਮੁੰਡਾ ਲਾਡੀ ਯੂਥ ਕਾਂਗਰਸ ਦਾ ਪ੍ਰਧਾਨ ਜਤਿੰਦਰ ਲਾਡੀ ਇਲੈਕਟ ਹੋ ਕੇ ਬਣਿਆ ਉਹ ਤਾਂ ਕਿਤੇ ਵੀ ਨਹੀਂ ਵੀ ਉਹ ਬਣਾਇਆ ਜੀ ਉਹ ਇੱਕ ਪਤਨੀ ਇੱਥੇ ਵੇਖੀ ਮੈਂ ਸ਼ਹਿਰ ਮੋਗਲਾ ਸਾਹਿਬ ਖੜ੍ਹੇ ਆ ਕਿਸੇ ਦੇ ਗੱਲ 'ਚ ਕੋਈ ਸਰੋਪਾ ਪਾਇਆ ਜੀ ਇਹ ਸ਼ਹਿਰੀ ਪ੍ਰਧਾਨ ਆ ਸ਼ਹਿਰੀ ਪ੍ਰਧਾਨ ਸਾਡਾ ਕੋਈ ਇੱਕੋ ਹੀ ਪ੍ਰਧਾਨ ਆ ਇਹੀ ਪ੍ਰਧਾਨ ਆ ਜਿਹੜਾ ਮੁੰਡਾ ਔਰ ਉੱਦਾਂ ਹੀ ਬਿਨਾਂ ਤੱਥਾਂ ਦੇ ਸਮਝਿਆ ਹੀ ਉਹ ਬਗੈਰ ਮਤਲਬ ਤੋਂ ਬਰਾੜ ਸਾਹਿਬ ਨੇ ਜਿਹੜਾ ਇਲਜ਼ਾਮ ਮੈਂ ਸਮਝਦਾ ਬੜੇ ਸਿਆਣੇ ਸੁਲਝੇ ਮੇਰੇ ਵੀਰ ਆ ਉਹਨਾਂ ਨੂੰ ਇਹ ਚੀਜ਼ਾਂ ਸੋਭਾ ਨਹੀਂ ਦਿੰਦੀਆਂ ਉਹਨਾਂ ਦੀ ਫੋਟੋ ਜੇ ਮੈਂ ਦਿਖਾਵਾਂ ਬਰਾੜ ਸਾਹਿਬ ਦੀ ਮੱਲਾ ਮੱਲਾ ਆ ਫਿਰੋਜ਼ਪੁਰ ਏਰੀਏ 'ਚ 3.5 ਕੁਇੰਟਲ ਭੁੱਕੀ ਦਾ ਬੱਚਾ ਉਹਦਾ ਭਰਾ ਆ ਗੱਟੂ ਉਹਦੇ 'ਤੇ ਸਮੈਕ ਦੇ ਪਤਾ ਨਹੀਂ ਕਿੰਨੇ 25 ਬੱਚੇ ਆ 10 ਲੱਖ ਪਾਕਿਸਤਾਨ ਦੀ ਕਰੰਸੀ ਇਹ ਮੈਂ ਵਿਖਾਉਣ ਨੂੰ ਜੀਅ ਨਹੀਂ ਕਰਦਾ ਮੇਰਾ ਕਿ ਮੈਂ ਕਹਾਂ ਵੀ ਉਹ ਕੋਈ ਉਹ ਕਸੂਰ ਹੋਊਗਾ ਆ ਉਹਦਾ ਭਰਾ ਬੈਠਾ ਆ ਬਰਾੜ ਸਾਹਿਬ ਭਾਜੀ ਕਰ ਰਿਹਾ ਦੇਖੋ ਆ ਬੈਠਾ ਆ ਦੇਖੋ ਇਹ ਇਹ ਇਹਦੇ ਨਾਲ ਇਹ ਮੈਂ ਕਹਿ ਦੇਵਾਂ ਵੀ ਬਰਾੜ ਸਾਹਿਬ ਉਹ 10 ਲੱਖ ਜਿਹੜੀ ਹੈਪੀ ਸੁਣਿਆ ਹੋਣਾ ਕੋਈ PhD ਇਹ ਸਾਰਾ ਗੈਂਗ ਉਹਦਾ ਹੀ ਸੀ ਜਿਹੜਾ ਪਾਕਿਸਤਾਨ 'ਚ ਮਾਰਿਆ ਗਿਆ ਔਰ ਇਹ ਨਾਲ ਖੜ੍ਹੇ ਇਹਦਾ ਮਤਲਬ ਮੈਂ ਕਹਿ ਦੇਵਾਂ ਵੀ ਬਰਾੜ ਸਾਹਿਬ ਦੇ ਲਿੰਕ ਪਾਕਿਸਤਾਨ ਨਾਲ 10 ਲੱਖ ਦੀ ਕਰੰਸੀ ਪਾਕਿਸਤਾਨ ਦੀ ਫੜੀ ਜਾਣ ਦੀ ਆ ਜਾਂ ਇੰਨੀ ਸਮੈਕ 9 ਕਿਲੋ 5 ਕਿਲੋ 4 ਕਿਲੋ AK-56 ਰਾਈਫਲ 300 ਰੌਂਦ ਔਰ ਵੇਖੋ ਹਰੀ ਸਿੰਘ ਜੀਰਾ ਜੀ ਖੜ੍ਹੇ ਆ
ਨਾਲ ਉਹਨੂੰ ਐਲਕੀ ਹੁਣ ਫਿਰੋਜ਼ਪੁਰ ਦਾ ਵਾਈਸ ਪ੍ਰਧਾਨ ਅਕਾਲੀ ਦਲ ਦਾ ਬਣਾਇਆ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਆਹ ਦੇਖੋ ਇਹ ਬਰਾੜ ਸਾਹਿਬ ਨਾਲ ਖੜਾ ਇੱਥੇ ਹਰ ਇੱਕ ਥਾਂ ਨਹੀਂ ਕਈ ਥਾਵਾਂ 'ਤੇ ਜਿਹੜਾ ਨਾ ਉਹ ਚੀਜ਼ ਨਾ ਜਿਹੜਾ ਹੁਣ ਸਾਡੇ ਇੱਥੇ ਮੈਂ ਤੁਹਾਨੂੰ ਦਿਖਾਉਂਦਾ ਵੀ ਅਕਾਲੀ ਦਲ ਦੇ ਐਮ ਐਲ ਏ ਵੀ ਆ ਸੀਗੇ ਪਹਿਲਾਂ ਸਾਰਾ ਕੁਛ ਇਹਨਾਂ ਚੀਜ਼ਾਂ ਦਾ ਮਤਲਬ ਜੇ ਮੈਂ ਕਹਾਂ ਵੀ ਇਹ ਗੱਲ ਬਰਾੜ ਸਾਹਿਬ ਦੱਸਣ ਵੀ ਇਹ ਸਾਰੇ ਕਨੈਕਸ਼ਨ ਆ ਤੁਸੀਂ ਇਹਨਾਂ ਦੇ ਨਾਲ ਤੁਹਾਡੇ ਨਾਲ ਰਲ ਕੇ ਕਰਦੇ ਆ ਨਾਲੇ ਜੇ ਫੜੇ ਗਏ ਆ ਤਾਂ ਸਾਡੀ ਪੁਲਿਸ ਨੇ ਫੜਿਆ ਸਾਡੀ ਸਰਕਾਰ ਨੇ ਸਭ ਤੋਂ ਵਧੀਆ ਕੰਮ ਕੀਤਾ ਆ ਜੇ ਪੁਸ਼ਤ ਬਣਾਈ ਹੁੰਦੀ ਤਾਂ ਫਿਰ ਫੜੇ ਜਾਂਦੇ ਅਸੀਂ ਤਾਂ ਸ਼ਾਬਾਸ਼ੀ ਦਿੰਦੇ ਪੰਜਾਬ ਪੁਲਿਸ ਨੂੰ ਜਿਹਨੇ ਇਹ ਕੰਮ ਕੀਤਾ ਔਰ ਜਿਹੜੇ ਹੋਰ ਵੀ ਆ ਉਹਨਾਂ ਨੂੰ ਵੀ ਇਹ ਜਿਹੜਾ ਦੇਖੋ ਗੈਂਗਸਟਰ ਲਫਜ਼ ਕਿੱਥੋਂ ਆਇਆ ਸੀਗਾ ਗੈਂਗਸਟਰ ਲਫਜ਼ ਅਕਾਲੀ ਦਲ ਦੀ ਸਰਕਾਰ ਦੇ ਵਿੱਚੋਂ ਪੈਦਾ ਹੋਇਆ ਚਿੱਟਾ ਲਫਜ਼ ਕਿੱਥੋਂ ਪੈਦਾ ਹੋਇਆ ਉਹ ਵੀ ਇੱਥੋਂ ਪੈਦਾ ਹੋਇਆ 95% ਗੈਂਗਸਟਰ ਅਸੀਂ ਜਦੋਂ ਦੀ ਸਾਡੀ ਸਰਕਾਰ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਬਣੀ ਆ 95% ਗੈਂਗਸਟਰ ਅਸੀਂ ਖਤਮ ਕੀਤੇ ਬਾਕੀ ਜਿਹੜਾ ਕੰਮ ਚੱਲ ਰਿਹਾ ਉਹਦੇ ਹਥਿਆਰ ਪਤਾ ਨਹੀਂ ਕਿੱਧਰ ਆਏ ਸੀ ਕੀ ਟਾਰਗੇਟ ਸੀ ਇਹਦੇ ਸਗੋਂ ਚੈੱਕ ਕਰਨਾ ਚਾਹੀਦਾ ਇਸ ਚੀਜ਼ ਨੂੰ ਤਾਂ ਮੈਂ ਇਹੀ ਤੁਹਾਨੂੰ ਉਹੀ ਪਰਿਵਾਰ ਦੀ ਫਿਰ ਗੱਲ ਦੱਸਦਾ ਦਾਦਾ ਅਤੇ ਬੀਬੀ ਕਿੰਦਰਜੀਤ ਕੌਰ ਆਹਦਾ ਬਾਪ ਮਦਰ ਅਤੇ ਉਹ ਮੁੰਡਾ ਅਤੇ ਬੀਬੀ ਜੀ ਆਹ ਹੈਗਾ ਜੀ ਉਹਨਾਂ ਦਾ ਦਾਦਾ ਫਿਰ ਸਵਰਨ ਸਿੰਘ ਐਕਸੀਅਨ ਮਤਲਬ ਇਹਦਾ ਨਾ ਫਿਰ ਹੁਣ ਸਵਰਨ ਸਿੰਘ ਹੋਰਾਂ ਦਾ ਜਾਂ ਬੀਬੀ ਦਾ ਕੋਈ ਉਹ ਰੋਲ ਬਣ ਗਿਆ ਉਹ ਪਰਿਵਾਰ ਪਹਿਲੋਂ ਅਕਾਲੀ ਰਿਹਾ ਸਦਾ ਫਿਰ ਪ੍ਰੈਸ ਸਾਡੀ ਸੁਲਤਾਨਪੁਰ ਵਾਲੀ ਨੂੰ ਪਤਾ ਵੀ ਇੱਕ ਦੋ ਵਾਰੀ ਸਾਡੇ ਵੱਲ ਆ ਕੇ ਫਿਰ ਚਲੇ ਗਏ ਉਹਨਾਂ ਦੇ ਮੁੰਡੇ ਇਲੈਕਸ਼ਨ 'ਚ ਨਾਲ ਤੁਰਨਾ ਫਿਰਨਾ ਰੈਲੀ ਜਿਹੜੀ ਹੁਣ ਰੋਡ ਸ਼ੋਅ ਕੱਢਦੇ ਇਹ ਮੁੰਡੇ ਹੁਣ ਸਾਨੂੰ ਸਾਰਿਆਂ ਦਾ ਨਹੀਂ ਨਾ ਪਤਾ ਹੁੰਦਾ ਕਿੱਥੇ ਇਹ ਤਾਂ ਯੂਥ ਵਾਲਿਆਂ ਦੀ ਜ਼ਿੰਮੇਵਾਰੀ ਆ ਜਾਂ ਦੂਜਿਆਂ ਦੀ ਜ਼ਿੰਮੇਵਾਰੀ ਆ ਵੀ ਮੁੰਡੇ ਨਾਲ ਚੱਲਦੇ ਰੋਡ ਸ਼ੋਅ ਕੱਢਦੇ ਜਾਂ ਜਿਹੜਾ ਇਲੈਕਸ਼ਨਾਂ ਦੇ ਵਿੱਚ ਕੰਮ ਕਰਦੇ ਆ ਇਹਦੇ ਵਿੱਚ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਜਿਹੜਾ ਪਿੱਛੇ ਸੁਲਤਾਨਪੁਰ ਲੋਧੀ ਤੋਂ ਸਾਡੇ ਸਹਿਯੋਗੀ ਰਣਜੀਤ ਸਿੰਘ ਚੰਦੀ ਦੀ ਵਿਸ਼ੇਸ਼ ਰਿਪੋਰਟ।